ਜਿਨ੍ਹਾਂ ਮਰਦਾਂ ਤੇ ਔਰਤਾਂ ਨੂੰ, ਚਾਹੇ ਉਹ ਬੱਚੇ ਨੇ ਜਾਂ ਬੁੱਢੇ ਨੇ, ਉਹਨਾਂ ਨੂੰ ਹਿਚਕੀ ਦਾ ਬੜਾ ਮਸਲਾ ਹੈ। ਹਿਚਕੀ ਨਹੀਂ ਰੁਕਦੀ, ਲੱਗ ਜਾਵੇ ਤੇ ਮਰਨ ਵਾਲੇ ਹੋ ਜਾਂਦੇ ਨੇ। ਉਹਨਾਂ ਦੇ ਵਾਸਤੇ ਮੇਰਾ ਨੁਸਖਾ ਹੈ। ਸਭ ਤੋਂ ਪਹਿਲੇ ਤਾਂ ਤੁਸੀਂ ਜਨਾਬ ਦੇਸੀ ਘੀ ਲੈਣਾ ਹੈ, 1 ਪਾਈਆ। ਮਗਜ਼ ਬਦਾਮ ਛਿਲ ਕੇ ਸਾਫ਼ ਕੀਤੇ ਹੋਏ ਅੱਧ ਪਾ। ਇਹਦੇ ਵਿੱਚ ਜਨਾਬ ਸ਼ਹਿਦ 1 ਪਾਈਆ। ਤੇ ਤੁਸੀਂ ਇਹਨਾਂ ਦਾ ਕਰਨਾ ਕੀ ਹੈ, ਬਦਾਮ ਕੁੱਟ ਕੇ ਰੱਖ ਲੈਣੇ ਨੇ ਤੇ ਸ਼ਹਿਦ ਦੇ ਵਿੱਚ, ਘਿਓ ਦੇ ਵਿੱਚ ਉਸ ਬਦਾਮ ਦੇ ਸਫੂਫ ਨੂੰ ਤੁਸੀਂ ਬਰੀਆਂ ਕਰ ਲੈਣਾ। ਉਸ ਤੋਂ ਬਾਅਦ ਸ਼ਹਿਦ ਸ਼ਾਮਿਲ ਕਰਕੇ ਥੱਲੇ ਲਾ ਲਓ। ਜਨਾਬ ਇਹਦੇ ਤੁਸੀਂ 1 ਤੋਂ 2 ਚਮਚੀਆਂ ਵਕਫੇ ਨਾਲ ਦਿਓ। ਦਿਨ 3 ਤੋਂ 4 ਦਫਾ ਇਸਤੇਮਾਲ ਕਰਨ। ਇਨਸ਼ਾਅੱਲਾ ਹਿਚਕੀ ਦਾ ਮਸਲਾ ਹੈ ਉਹ ਜੜ ਤੋਂ ਖਤਮ ਹੋ ਜਾਏਗਾ।